अब की बार बख्श बंदे को, अब की बार बख्श बंदे को, बहुर ना पव जल जान ले मोरे देता।
नर मारे नर को कान लगा ले
कबीर साहब कहते हैं नरु मरे नर काम न आवे, पशु मरे बस काज सवारे। ऐ इंसान जे तू परमेश्वर दी बानी साडे देख दे चले जाना है, क्योंकि रहना किसे ने नहीं, रह न पावे सुर न देवे पहुंचे हैं साडे सरकार जो गिरग कनैस की अकाल जे तक साडे विच नहीं रहे। धन्यवाद है दूरों नेड़ियों जिन एक शांति आई गुरु पद तो उपरंत फिर अपना साझी बाणी का कीर्तन करना है। आओ एक शब्दी होर आई भरिए Bye.
वाहगुरु वाहगुरु। श्री भगवती जी सहाय वार श्री भगवती जी की आदशी दसवीं प्रथम भगवती सुनर कह गुरु नानक नहीं ध्याय चाचा जी क्योंकि दुआबिया का पिता जी या बापू नूं उस नाम पुकारते हैं उन्हां बारे जानकारी संखेप विच कोशिश करांगा। चाचा जी का जन्म 1920 मौजूदा पाकिस्तान 58 चक विच होया। उस उपरांत 1947 दे उजाड़े तो बाद पिंड भगौरा विच आके बस गए ते उत्थे खेतीबाड़ी का काम करते रहे। फिर 1961 दे विच हमड़ा आके अपने ससुरे की सेवा की। साडे नानी जी जिन्हां नूं अधरंग हो गया सी मंजे ते 7 साल मंजे ते रहे उन्हां दी सेवा। उस तों बाद साडे बापू जी नाना जी सरदार अमर सिंह गिल उन्हां दी सेवा की। मैनूं याद है कि साडे चाचा जी सानूं ज़्यादा खेतीबाड़ी का काम सातों नहीं लिया। उन्होंने कोशिश उन्हें यही की बई असी कुछ दो चार जो भी है उचेरी विधिया हासिल कर लीए। कदे ठीक है असी रोटी पानी लै गए सी तां उत्थे दो चार कितने सियाल जिहड़े ने बलदां नाल कर दिते
ਜਾਂ ਕਿਤੇ ਨੱਕੇ ਪਾਣੀ ਦੇ ਨੱਕੇ ਉਸਦਾ ਪਾਣੀ ਪੂਣੀ ਦੇ ਦਿੱਤਾ ਛੁੱਟੀਆਂ ਦੇ ਵਿੱਚ। ਇਸ ਤੋਂ ਇਲਾਵਾ ਉਹਨਾਂ ਨੇ ਸਾਡੇ ਕੋਲ ਬਾਕੀ ਸਭ ਆਪਣੇ ਆਪ ਸੰਭਾਲਦੇ ਰਹੇ। ਉਹਨਾਂ ਦੀ ਬਦੌਲਤ ਅਸੀਂ ਆਪਣੀ ਦੋਨੋਂ ਭਰਾ ਅਸੀਂ ਅਤੇ ਸਾਡੀ ਭੈਣ ਅਸੀਂ ਉਚੇਰੀ ਵਿੱਦਿਆ ਪ੍ਰਾਪਤ ਕਰ ਸਕੇ। ਮੇਰੇ ਛੋਟੇ ਭਰਾ ਡਾਕਟਰ ਸੁਰਿੰਦਰ ਸਿੰਘ ਜਿਸ ਨੇ PhD ਕੀਤੀ ਹੈ, ਮੇਰਾ ਖਿਆਲ ਉਹ ਹਮੜਾ ਪਿੰਡ ਦੇ ਪਹਿਲੇ ਸੀਗੇ ਜਿਨ੍ਹਾਂ ਨੇ PhD ਹਾਸਲ ਕੀਤੀ, ਅਤੇ ਉਸ ਤੋਂ ਉਪਰੰਤ ICAR ਦੇ ਵਿੱਚ ਹੁਣੇ ਸਤੰਬਰ ਦੇ ਅਖੀਰ ਵਿੱਚ ਉਹ ਰਿਟਾਇਰ ਹੋਏ ਨੇ 60 ਸਾਲ ਦੀ ਉਮਰ ਤੋਂ ਬਾਅਦ। ਉੱਥੇ ਦੇ ਜਿਹੜੀ ਬਹੁਤ ਸਾਰੀ ਸੰਗਤ ਜਾਂ ਇੱਥੇ ਦੇ ਲੋਕ ਜਾਣਦੇ ਹੋਣਗੇ, IRA ਰਜਿਸਟ੍ਰੇਸ਼ਨ ਕਰਨਾਲ ਦੇ ਵਿੱਚ ਉਹ ਉੱਥੇ ਰਿਟਾਇਰ ਜਿਹੜੇ ਹੋਏ ਨੇ ਐਜ਼ ਅ ਹੈੱਡ ਹੋਏ ਨੇ, ਅਤੇ ਉਸ ਉਹਨਾਂ ਨੂੰ ਪ੍ਰਧਾਨ ਮੰਤਰੀ ਵੱਲੋਂ ਵੀ ਅਵਾਰਡ ਦਿੱਤਾ ਗਿਆ ਸੀ, ਜਿਹੜੀਆਂ ਉਹਨਾਂ ਨੇ ਉੱਥੇ ਦੀਆਂ ਵਰਾਇਟੀਜ਼ ਬਾਸਮਤੀ ਵਰਾਇਟੀ ਜਾਂ ਹੋਰ ਜਿਹੜੇ ਬੀਜ ਉੱਥੇ ਤਿਆਰ ਕੀਤੇ ਨੇ। ਉਸ ਤੋਂ ਬਾਅਦ ਵੀ ਇਸ ਵਕਤ ਉਹਨਾਂ ਵਾਸਤੇ ਹੁਣ ਬਹੁਤ ਸਾਰੀਆਂ ਕੰਪਨੀਆਂ ਉਹਨਾਂ ਨੂੰ ਕਾਲ ਕਰੀਆਂ ਨੇ ਕਿ ਤੁਸੀਂ ਸਾਡੇ ਨਾਲ ਆਓ, ਪਰ ਉਹਨਾਂ ਨੇ ਬੀਸਾ ਇੰਸਟੀਟਿਊਟ ਹੈ ਇੱਕ ਜਿਹੜੀ ਆਪਣੇ ਨੇੜੇ ਹੀ ਹੈ, ਲਾਡੋਵਾਲ ਤੋਂ 2-4 ਕਿਲੋਮੀਟਰ ਪਹਿਲਾਂ ਹੀ ਹੈ ਫਾਰਮ, ਉਸ ਵਿੱਚ ਉਸ ਇਸ ਲਾਡੋਵਾਲ ਫਾਰਮ ਵਿੱਚ ਅਤੇ ਨਾਲ ਜਬਲਪੁਰ ਦੇ ਵਿੱਚ ਇੱਕ ਹੈ ਸਟੇਸ਼ਨ ਅਤੇ ਨਾਲ ਬਿਹਾਰ ਦੇ ਵਿੱਚ ਉਸਨੂੰ ਉਸ ਵਾਸਤੇ। ਦੁੱਖ ਦੀ ਗੱਲ ਇਹ ਹੈ ਕਿ ਉਹਨਾਂ ਨੇ ਜੁਆਇਨ ਅਜੇ ਕੀਤਾ ਹੀ ਸੀ ਅਤੇ ਜਦ ਨੂੰ ਸਾਡੇ ਚਾਚਾ ਜੀ ਗੁਜ਼ਰ ਗਏ, ਫਿਰ ਵੀ ਅਸੀਂ ਉਹਨਾਂ ਦੀ ਬਦੌਲਤ ਇਹ ਸਾਰੀਆਂ ਡਿਗਰੀਆਂ ਹਾਸਲ ਕਰ ਸਕੇ। ਦਾਸ ਨੂੰ ਵੀ ਆਪ ਜੀ ਨੂੰ ਤਾਂ ਪਤਾ ਹੀ ਹੋਏਗਾ ਕਿ ਆਮ ਕਰਕੇ ਪਿੰਡਾਂ 'ਚ ਹੁੰਦਾ ਬਈ ਮੁੰਡੇ ਨੇ 8ਵੀਂ ਕਰ ਲਈ ਆ, ਬਹੁਤ ਹੋ ਗਿਆ। ਸਾਡੇ ਨਾਨਾ ਜੀ ਨੇ ਕਿਹਾ ਭਾਈ ਕੋਈ ਅੱਗੇ ਪੜ੍ਹਨ ਦੀ ਲੋੜ ਨਹੀਂ ਹੈ। ਇੱਥੋਂ ਮੈਂ ਫਿਰ ਸ਼ੁਕਰਗੁਜ਼ਾਰ ਹਾਂ ਮਾਸਟਰ ਸਵਰਗਵਾਸੀ ਮਾਸਟਰ ਨਿਰਮਲ ਸਿੰਘ DPI ਜਿਹੜੇ PT ਮਾਸਟਰ ਸੀਗੇ ਇੱਥੇ, ਉਹਨਾਂ ਨੇ ਸਿਫਾਰਿਸ਼ ਕੀਤੀ ਸਾਡੇ ਘਰ ਆਏ ਬਜ਼ੁਰਗਾਂ ਨੂੰ ਬਈ ਇਸਦਾ ਸਰੀਰ ਤਾਂ ਹਲਕਾ ਫੁਲਕਾ ਹੀ ਹੈ, ਇਹਨੇ ਖੇਤੀ ਰਹਿਣ ਦਿਓ, ਛੋਟੇ ਨੂੰ ਖੇਤੀ 'ਤੇ ਲਾ ਲਿਓ, ਇਹਨੂੰ ਜਾਣ ਦਿਓ। ਕਿ ਉਸ ਦੇ ਨਾਲ ਅਸੀਂ ਤੁਰੰਤ ਹੀ ਅਗਲੇ ਸਾਲ ਹੀ ਜਿਹੜਾ ਹੈ ਉਸ ਸਾਲ ਹੀ ਸ਼ੁਰੂ ਹੋ ਗਿਆ ਚੱਕ ਕਲਾਂਸ ਦੇ ਸਕੂਲ, ਉੱਥੋਂ ਮੈਂ ਪੜ੍ਹਾਈ ਕੀਤੀ। ਮੇਰੇ ਛੋਟੇ ਭਰਾ ਨੇ ਜਿਹੜੇ 2 ਸਾਲ ਮੇਰੇ ਪਿੱਛੇ ਸੀ ਉਹ ਵੀ ਉੱਥੋਂ ਪੜ੍ਹੇ ਨੇ। ਦਾਸ ਫਿਰ ਬਾਅਦ ਵਿੱਚ ਆਰਿਆ ਕਾਲਜ ਅਤੇ ਯੂਨੀਵਰਸਿਟੀ, ਮੈਂ ਬਹੁਤ ਜ਼ਿਆਦਾ ਟਾਈਮ ਹੀ ਲੈਣਾ ਚਾਹੁੰਦਾ ਆਪਣੀ ਜ਼ਿੰਦਗੀ ਬਾਰੇ ਦੱਸਣ ਵਾਸਤੇ। ਇੰਜੀਨੀਅਰਿੰਗ ਦੀ ਡਿਗਰੀ ਮੈਂ ਹਾਸਲ ਕੀਤੀ ਵਾਹਿਗੁਰੂ ਦੀ ਕਿਰਪਾ ਅਤੇ ਆਪਣੀ ਮਿਹਨਤ ਦੇ ਨਾਲ। 1973 ਦੇ ਵਿੱਚ ਮੈਨੂੰ ਸੋਨੇ ਦਾ ਤਗਮਾ ਵੀ ਮਿਲਿਆ ਯੂਨੀਵਰਸਿਟੀ ਵੱਲੋਂ, ਫਿਰ ਉਸ ਤੋਂ ਬਾਅਦ ਮੈਂ ਯੂਨੀਵਰਸਿਟੀ ਵਿੱਚ ਫੈਕਲਟੀ ਮੈਂਬਰ ਵੀ ਰਿਹਾ। ਉਸ ਤੋਂ ਬਾਅਦ ਕੇਂਦਰ ਸਰਕਾਰ ਵਿੱਚ ਹੈਦਰਾਬਾਦ ਅਤੇ ਜਲੰਧਰ ਸਰਵਿਸ ਕਰਕੇ ਫਿਰ ਮੈਂ 1998 ਵਿੱਚ ਅਮਰੀਕਾ ਆਪਣੇ ਪਰਿਵਾਰ ਦੇ ਨਾਲ, ਜਿਹੜੇ ਮੇਰੇ ਇਨਲਾਸ ਸਾਰੇ ਅਮਰੀਕਾ 'ਚ ਨੇ, ਉੱਥੇ ਪਹੁੰਚ ਗਿਆ। ਇਹ ਸਿਰਫ ਉਹਨਾਂ ਦੀ ਬਦੌਲਤ ਹੈ। ਸਾਡੇ ਚਾਚਾ ਜੀ ਉਹਨਾਂ ਨੂੰ ਬਹੁਤ ਸਫਾਈ ਦਾ ਬਹੁਤ ਉਹਨਾਂ ਨੂੰ ਸੀ, ਇਸ ਕਰਕੇ ਲੋਕ ਕਈ ਆਉਂਦੇ ਜਾਂਦੇ ਕਹਿੰਦੇ ਸੀ ਫੁੱਫੜੇ ਤਾਂ ਪਤਾ ਨਹੀਂ ਲੱਗ ਰਿਹਾ ਉੱਥੇ ਕੰਮ ਕੁੰਮ ਕਰਦੇ ਆ ਕਿ ਨਹੀਂ ਕਰਦੇ ਖੇਤ ਦੇ ਵਿੱਚ, ਕਿਉਂਕਿ ਉਹਨਾਂ ਦੇ ਲੱਤ ਬਾਂਹ ਤਾਂ ਮਿੱਟੀ ਕੀ ਲੱਗਣੀ, ਉਹਨਾਂ ਦੀ ਜੁੱਤੀ ਤੋਂ ਮਿੱਟੀ ਨਹੀਂ ਸੀ ਹੁੰਦੀ, ਸਾਡੇ ਮਿੱਟੀ ਲੱਗ ਸਕਦੀ ਹੈ ਉਹਨਾਂ ਦੇ ਨਹੀਂ ਸੀ ਲੱਗ ਸਕਦੀ। ਇੰਨਾ ਸਫਾਈ ਦਾ ਚਾਹੇ ਇੰਜਣ ਹੋਵੇ ਚਾਹੇ ਹੋਰ ਵੀ ਚੀਜ਼ ਹੋਵੇ ਜਾਂ ਬਲਦਾਂ ਦੇ ਸਿੰਘ ਜਾਂ ਕੋਈ ਪੂਰੇ ਚਮਕਾ ਕੇ ਰੱਖਦੇ ਸੀ। ਅਸੀਂ ਧੰਨਵਾਦੀ ਹਾਂ ਸਵਰਗਵਾਸੀ ਸਰਦਾਰ ਗੁਰਦੀਪ ਸਿੰਘ ਜਿਨ੍ਹਾਂ ਨੂੰ ਆਪ ਜੀ ਪ੍ਰਧਾਨ ਸੁਸਾਇਟੀ ਕੋਆਪਰੇਟਿਵ ਸੁਸਾਇਟੀ ਦੇ ਪ੍ਰਧਾਨ ਵਜੋਂ ਜਾਣਦੇ ਹੋ। ਉਸ ਪਰਿਵਾਰ ਨੇ ਸਾਨੂੰ ਆਪਣੇ ਜਿਹੜੇ ਨਾ ਹੁੰਦੇ ਮਾਮਾ ਜੀ ਸਾਨੂੰ ਕਦੇ ਮਹਿਸੂਸ ਨਹੀਂ ਹੋਣ ਦਿੱਤਾ। ਉਸ ਪਰਿਵਾਰ ਨੇ ਉਹਨਾਂ ਦੇ ਦੋਨੋਂ ਬੇਟੇ ਸਰਦਾਰ ਸੁਰਜੀਤ ਸਿੰਘ ਧਾਲੀਵਾਲ ਅਤੇ ਸਰਦਾਰ ਸੁਖਦਰਸ਼ਨ ਸਿੰਘ ਧਾਲੀਵਾਲ ਜੋ ਇਸ ਚੜ੍ਹਦੀ ਕਲਾ ਗੁਰਦੁਆਰਾ ਦੇ ਅੱਜ ਕੱਲ੍ਹ ਪ੍ਰਧਾਨ ਵੀ ਨੇ, ਇਹਨਾਂ ਨੇ ਵੀ ਕਿਉਂਕਿ ਅਸੀਂ ਤਾਂ ਆਪਣੀਆਂ ਪਹਿਲਾਂ ਨੌਕਰੀਆਂ ਕੀਤੀਆਂ, ਪਹਿਲਾਂ ਪੜ੍ਹਾਈ ਕਰ ਲਈ, ਉਸ ਤੋਂ ਬਾਅਦ ਨੌਕਰੀਆਂ ਵਾਸਤੇ ਬੜੀ ਦੂਰ ਦੂਰ ਜਗ੍ਹਾ 'ਤੇ ਚਲੇ ਗਏ, ਪਰ ਪਿੱਛੇ ਜਿਹੜਾ ਹੈ ਉਹਨਾਂ ਨੇ ਇੰਨੀ ਸੇਵਾ ਕੀਤੀ ਹੈ ਵੀ ਅਸੀਂ ਉਹਨਾਂ ਦੇ ਬਹੁਤ ਰਿਣੀ ਹਾਂ, ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ ਉਸ ਪਰਿਵਾਰ ਦਾ। ਇਹਨਾਂ ਸਿਰਫ ਇੰਨਾ ਨਹੀਂ ਹੈ ਅਤੇ ਗੁਰਵਿੰਦਰ ਜੋ ਬੀਬੀ ਸਰਦਾਰ ਸੁਰਜੀਤ ਸਿੰਘ ਜੀ ਦੇ ਪਤਨੀ ਨੇ, ਉਹਨਾਂ ਨੇ ਤਾਂ ਸਭ ਤੋਂ ਵੱਧ ਸੇਵਾ ਕੀਤੀ ਹੈ।
मैं उन्हां दा भी बहुत ऋणी हाँ। बाकी मैं बेबी साढ़े बीजी गुरनाम कौर और पिंड की भूआ वालों सारी संगत का धन्यवाद करता हाँ जो अज स्वर्गी कनैल सिंह अटवाल की अंतम अरदास पहुंचे हैं साढ़े औखी घड़ी के घर भी आ गए जहाँ इतने भी पहुँच गए। बहुत सारी संगत आई ने, बहुत सारे रिश्तेदार और दूरों नेड़ों आए ने, असी उन्होंने सारे के बहुत सारे धन्यवादी हाँ। इस दे नाल ही मैं प्रबंधक कमेटी का भी बहुत शुक्रगुजार हाँ जिन्होंने बड़े सुचजे ढंग के नाल प्रबंध करके सभी बहुत मदद की है। बड़ी खुशी की गल है कि इतने जी है नौजवान प्रबंधक कमेटी है तो वह सर्वसम्मति चुनी गई है, ये बड़ी खुशी की गल है। कई बार की होंदा है इलेक्शन चोणों के धड़ेबाजी ज होर हो जाती है, मैं बहुत ज़्यादा डिटेल्स नहीं जाना चाहता, सिर्फ इन्ना ही है आपसी जी सारी संगत में सारी इलाके होर भी बाकी इलाके इन्नी की बेनती करना चाहता हाँ कि अपनी वोट की जड़ी है वोट पाने वेले कोई भी किसी भी पार्टी हो देखो कि जड़ा उम्मीदवार है वह कि वह सच्चा तो सुचजा इलाके का जो भी किरदार कर सकता। वरे सोनिहा वाहिगुरु जी का खालसा वाहिगुरु जी की फतेह सताओ।